ਬੜੀ ਇੱਕ ਸੱਚ ਹੈ ਕਿ ਜਿਹੜੀ ਚੀਜ਼ ਬਾਰ ਬਾਰ ਸਾਡੇ ਸਾਹਮਣੇ ਘਟਨਾਵਾਂ ਹੁੰਦੀਆਂ ਨਾ, ਅਸੀਂ ਉਹਨੂੰ ਲਾਈਟਲੀ ਲੈਣ ਲੱਗ ਜਾਂਦੇ ਹਾਂ, ਅਸੀਂ ਉਹਦੀ ਆਦਤ ਬਣਾ ਲੈਂਦੇ ਹਾਂ। ਸਾਡਾ ਹਿਊਮਨ ਨੇਚਰ ਹੀ ਇੱਦਾਂ ਦਾ। ਹੁਣ ਜੇ ਬੇਦਬੀਆਂ ਹੁੰਦੀਆਂ ਵਾਹਿਗੁਰੂ ਜੀ, ਉਹ ਲਗਾਤਾਰ ਹੀ ਹੋਈ ਜਾਂਦੀਆਂ। ਅੱਜ ਕੱਲ੍ਹ ਜੇ ਕਿਤੇ ਬੇਦਬੀ ਹੁੰਦੀ ਹੈ ਤਾਂ ਉਹ ਕਹਿੰਦੇ ਫਲਾਣੀ ਜਗ੍ਹਾ ਜੀ ਬੇਦਬੀ ਹੋ ਗਈ, ਉਹ ਕਹਿਣਗੇ ਅੱਛਾ ਜੀ ਕੀ ਬਣਿਆ, ਬੰਦਾ ਫੜਿਆ ਗਿਆ? ਕਹਿਣਗੇ ਨਹੀਂ ਜੀ, ਬੰਦਾ ਤਾਂ ਭੱਜ ਗਿਆ ਜਾਂ ਫੜਿਆ ਗਿਆ। ਅਤੇ ਜੇ ਫੜਿਆ ਗਿਆ ਤਾਂ ਉਹ ਕਹਿੰਦੇ ਉਹ ਜੀ ਪਾਗਲ ਹੈ ਜੀ ਬੰਦਾ। ਉਹ ਗੱਲਾਂ ਹੀ ਅਸੀਂ ਵਾਰ ਵਾਰ ਰਿਪੀਟ 'ਤੇ ਸੁਣ ਰਹੇ ਹਾਂ। ਤਾਂ ਕਿਤੇ ਨਾ ਕਿਤੇ ਸਾਨੂੰ ਸਰਕਾਰਾਂ ਨੂੰ ਵੀ ਪਤਾ ਹੈ ਕਿ ਆਹ ਜਿਹੜੀ ਦੁਨੀਆ ਹੈ ਨਾ, ਇਹਨੂੰ ਕਿੱਦਾਂ ਚਲਾਉਣਾ। ਇਹਨਾਂ ਲਈ ਉਹ ਚੀਜ਼ ਕੋਮਨ ਕਰ ਦਿਉ, ਬਾਹਰ ਬਾਹਰ ਇਹਨਾਂ ਦੇ ਸਾਹਮਣੇ ਉਹ ਇਹਨਾਂ ਨੂੰ ਦਿਖਾਓ ਵੀ ਇਹ ਤਾਂ ਨੋਰਮਲ ਹੋ ਗਈ ਜੀ ਗੱਲ, ਠੀਕ ਹੈ ਵਾਹਿਗੁਰੂ ਜੀ। ਹੁਣ ਵਾਹਿਗੁਰੂ ਜੀ ਦਿਨ ਚੜ੍ਹਦਾ, ਰਾਤ ਹੁੰਦੀ ਹੈ, ਆਪਣੇ ਲਈ ਉਹ ਚੀਜ਼ ਕੋਮਨ ਹੈ। ਸਾਨੂੰ ਪਤਾ ਕੱਲ੍ਹ ਵੀ ਚੜ੍ਹਿਆ ਸੀ, ਅੱਗੇ ਵੀ ਚੜ੍ਹਦਾ ਸੀ, ਕੱਲ੍ਹ ਫਿਰ ਚੜ੍ਹਨਾ, ਉਹ ਕੋਮਨ ਹੋ ਗਿਆ। ਇਹਨੂੰ ਲੈ ਕੇ ਅਸੀਂ ਕੋਈ ਬੈਠ ਕੇ ਤਾਂ ਨਹੀਂ ਸੋਚਣ ਲੱਗ ਜਾਂਦੇ ਵੀ ਆਹ ਕਿਵੇਂ ਹੋ ਗਿਆ, ਅੱਜ ਦਿਨ ਕਿੱਦਾਂ ਚੜ੍ਹ ਗਿਆ, ਇੱਦਾਂ ਤਾਂ ਕਦੀ ਨਹੀਂ ਕਰਦੇ। ਜਿਹੜੀਆਂ ਰੋਜ਼ ਸਾਡੇ ਅੱਗੇ ਘਟਨਾਵਾਂ ਆਉਂਦੀਆਂ ਉਹਨੂੰ ਲੈ ਕੇ ਅਸੀਂ ਕੋਮਨ ਹੁੰਦੇ ਹਾਂ।